ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਉਹ ਆਇਆ ਉਹਨੇ ਪਹਿਲਾਂ ਉਹਨਾਂ ਨੇ ਮੈਨੂੰ ਫੜਿਆ, ਫਿਰ ਕਹਿੰਦੇ ਤੇਰਾ ਉਹ ਕਿੱਥੇ ਆ ਸਰਬਜੀਤ ਭਰਾਈ ਆਪਣਾ ਲਾ ਲਓ, ਅਤੇ ਮੈਂ ਫੋਨ 'ਤੇ ਗੱਲ ਕਰ ਰਿਹਾ ਸੀਗਾ ਅਤੇ ਉਹ ਜਦੋਂ ਮੁੰਡੇ ਦੇ ਹੱਥ ਛੋਟੀ ਜਿਹੀ ਕਿਰਚ ਸੀਗੀ ਉਹਨੇ ਪੈਂਦੀ ਸੱਟੇ ਦੀ ਧੋਣ 'ਤੇ ਮਾਰ ਦਿੱਤੀ। ਉਹ ਔਰਤ ਨੋਵਾ ਲੱਗਾ ਬਈ ਜੋਗੀ ਜੋਗੀ ਹੁਸ਼ਿਆਰਪੁਰ ਤੋਂ ਜੋਗੀ ਹੁਸ਼ਿਆਰਪੁਰ ਹਾਂ ਕੁੰਦਨ ਵੀ ਹੁਸ਼ਿਆਰਪੁਰ ਤੋਂ ਰਵਿਦਾਸ ਚੌਂਕ ਭਾਈ ਕੀ ਕੰਮ ਕੀ ਕਰਦੇ ਭਾਜੀ? ਇਹ ਭਾਈ ਟੈਟੂ ਆਰਟਿਸਟ ਆ। ਕੀ ਗੱਲ ਕੀ ਹੋਈ ਹੈ ਭਾਜੀ? ਗੱਲ ਕੁਛ ਨਹੀਂ, ਆਪਸ 'ਚ ਮਾੜੀ ਮੋਟੀ ਬਹਿਸ ਹੋਈ ਆ, ਹੋਰ ਕੁਛ ਨਹੀਂ ਹੋਇਆ। ਅਤੇ ਉੱਥੇ ਆਪਸ 'ਚ ਮਾੜਾ ਮੋਟਾ ਹੱਥੋਂ ਪਾਈ ਹੋਈ ਕਈ ਹੋਸਪਿਟਲ ਦੇ ਮੂਹਰੇ, ਅਤੇ ਉਹਨੇ ਆਪਣੇ ਵੱਡੇ ਬ੍ਰਦਰ ਨੂੰ ਫੋਨ ਕੀਤਾ ਆ। ਉਹ ਆਇਆ ਉਹਨੇ ਪਹਿਲਾਂ ਉਹਨਾਂ ਨੇ ਮੈਨੂੰ ਫੜਿਆ, ਫਿਰ ਕਹਿੰਦੇ ਤੇਰਾ ਉਹ ਕਿੱਥੇ ਆ ਸਰਬਜੀਤ ਭਰਾਈ ਆਪਣਾ ਲਾ ਲਓ, ਅਤੇ ਮੈਂ ਫੋਨ 'ਤੇ ਗੱਲ ਕਰ ਰਿਹਾ ਸੀਗਾ ਅਤੇ ਉਹ ਜਦੋਂ ਮੁੰਡੇ ਦੇ ਹੱਥ ਛੋਟੀ ਜਿਹੀ ਕਿਰਚ ਸੀਗੀ ਉਹਨੇ ਪੈਂਦੀ ਸੱਟੇ ਦੀ ਧੋਣ 'ਤੇ ਮਾਰ ਦਿੱਤੀ। ਅੰਦਰ ਮਾਰੀ ਅੰਦਰ ਨਾੜ ਉਹਦੀ ਜਿਹੜੀ ਮੇਨ ਕਹਿੰਦੇ ਉਹ ਹੋਈ ਆ ਕੰਮ, ਅਤੇ ਦੂਜਾ ਇੱਥੋਂ ਆਹ ਹੋਇਆ ਕੰਮ, ਅਤੇ ਤੀਜਾ ਇੱਥੋਂ ਟੱਕ ਲੱਗਾ। ਠੀਕ ਹੈ, ਤਿੰਨ ਟੱਕ ਮਾਰੇ। ਹਾਂਜੀ, ਕਿੰਨੇ ਮਾਰੇ ਕਿੰਨੇ ਆ? ਇਹ ਨੀਰਜ ਕੁਮਾਰ ਨੇ। ਨੀਰਜ ਕੁਮਾਰ ਇਹ ਕਰਦਾ ਕੀ? ਨੀਰਜ ਕੁਮਾਰ ਇਹ ਨੀਰਜ ਕੁਮਾਰ ਭਾਈ ਵਿਹਲਾ ਹੀ ਆ। ਠੀਕ ਹੈ, ਇਹ ਕਿੱਥੇ ਰਹਿਣ ਵਾਲਾ? ਨੀਰਜ ਕੁਮਾਰ ਆਬਾਦਪੁਰੇ ਭਾਜੀ, ਆਬਾਦਪੁਰੇ ਦਾ। ਸਰਬਜੀਤ ਦੀ ਉਮਰ ਕਿੰਨੀ ਹੈ? ਸਰਬਜੀਤ ਦੀ ਭਾਈ ਉਮਰ ਹੋਣੀ ਆ 26 ਸਾਲ। ਵਿਆਹ ਨਹੀਂ ਭਾਈ, ਇੱਕ ਵਾਰ ਆਈ। ਰਹਿਣ ਵਾਲਾ ਕਿੱਥੇ ਦਾ? ਰਹਿਣ ਵਾਲਾ ਭਾਈ ਇਹ ਆਬਾਦਪੁਰੇ ਦਾ ਸੀ, ਇਸ ਟਾਈਮ ਫਲੋਰ ਰਹਿ ਰਿਹਾ ਆਪਣੀ ਮੰਮਾ ਕੋਲ ਆਬਾਦਪੁਰਾ। ਠੀਕ ਹੈ, ਇਹ ਫਲੋਰ ਰਹਿ ਰਿਹਾ। ਹਾਂਜੀ, ਫਲੋਰ ਦਾ ਮਤਲਬ ਮਦਰ ਫਾਦਰ ਫਲੋਰ ਰਹਿੰਦੇ ਆ? ਫਾਦਰ ਇਹਨਾਂ ਦਾ ਇੱਥੇ ਰਹਿ ਰਿਹਾ ਸੀ, ਮਦਰ ਕੋਲ ਗਿਆ ਸੀ ਆਪਣਾ, ਇੱਥੇ ਫਲੋਰ ਰਹਿ ਰਿਹਾ। ਅਪਰ ਇਹਦਾ ਟੈਟੂ ਸਟੂਡੀਓ ਆ। ਆਪਣਾ ਟੈਟੂ ਸਟੂਡੀਓ ਹੈ। ਠੀਕ ਹੈ, ਕਿੰਨੇ ਕੁ ਵਜੇ ਦੀ ਗੱਲਬਾਤ ਹੈ ਇਹ? ਘੰਟਕ ਦੇ ਪਹਿਲਾਂ ਕਰੀਬ ਆਪਾਂ ਦੋ ਤਿੰਨ ਹਸਪਤਾਲ ਬਦਲ ਚੁੱਕੇ, ਸਾਰੇ ਜਵਾਬ ਦੇ ਰਹੇ ਇਸ ਟਾਈਮ। 12:30 ਵਜੇ ਦੀ ਗੱਲਬਾਤ ਹੈ? ਹਾਂਜੀ ਹਾਂਜੀ, 12:30 ਵਜੇ ਦੀ ਗੱਲਬਾਤ ਹੈ। ਇਹਨਾਂ ਦੇ ਨਾਲ ਕੌਣ ਕੌਣ ਸੀਗਾ? ਨਾਲ ਆਪਾਂ ਹੀ ਸੀਗੇ ਸਾਰੇ ਜਣੇ। ਕਿਹੜੀ ਚੀਜ਼ ਨੂੰ ਲੈ ਕੇ ਬਹਿਸ ਹੋਈ ਇਹਨਾਂ ਦੀ? ਕੁਛ ਨਹੀਂ ਭਾਈ, ਉਹ ਨੀਰਜ ਕੁਮਾਰ ਨੇ ਪਹਿਲਾਂ ਉਹਦੀ ਬਹਿਸ ਤੇ ਬਹਿਸ ਦੇ ਦਾ ਕੋਲਰ ਫੜ ਲਿਆ। ਬਸ ਨੀਰਜ ਕੁਮਾਰ ਇਹਨਾਂ ਦਾ ਦੋਸਤ ਹੈ ਕੀ ਹੈ? ਹਾਂਜੀ, ਆਪਸ 'ਚ ਸਾਰੇ ਦੋਸਤ ਸੀਗੇ। ਅੱਛਾ, ਮੇਲਾ ਦੇਖਣ? ਹਾਂਜੀ, ਮੇਲਾ ਦੇਖਣ ਗਏ ਸੀ। ਇੱਥੇ ਜਿਹੜੇ ਆਂਟੀ ਆਏ ਸੀ ਉਹ ਕੌਣ ਸੀਗੇ? ਉਹ ਮੇਰੇ ਮੰਮਾ। ਤੁਹਾਡੇ ਮਦਰ ਹੈ ਇੱਥੇ? ਉਹ ਇੱਥੇ ਕਿਹਨੂੰ ਮਿਲਣ ਆਇਆ ਸੀ? ਉਹ ਆਪਣੇ ਕੋਲ ਹੀ ਆਇਆ ਸੀ। ਤੁਹਾਡੇ ਕੋਲ ਆਇਆ? ਹਾਂਜੀ। ਤੁਸੀਂ ਕੀ ਲੱਗਦੇ ਹੋ? ਆਪਣਾ ਬ੍ਰਦਰ ਹੀ ਆ ਉਹਦਾ, ਮਹੱਲੇਦਾਰੀ। ਤੁਹਾਡਾ ਨਾਮ ਕੀ? ਵਿਸ਼ਾਲ ਭਾਈ। ਵਿਸ਼ਾਲ, ਤੁਸੀਂ ਕੀ ਕਰਦੇ ਹੋ? ਮੈਂ ਭਾਈ ਬੈਲੇ, ਹਲੇ ਇਲੈਕਟ੍ਰੀਸ਼ਨ ਦਾ ਕੰਮ ਕਰਦਾ। ਇਲੈਕਟ੍ਰੀਸ਼ਨ ਦਾ ਕੰਮ ਕਰਦੇ ਹੈਗੇ ਹੋ ਤੇ ਅੱਜ ਇਹ ਤੁਹਾਨੂੰ ਮਿਲਣ ਆਇਆ ਸੀਗਾ? ਅੱਜ ਹੀ ਆਇਆ ਸੀਗਾ? ਨਹੀਂ, ਅੱਜ ਨਹੀਂ ਆਇਆ, ਦੋ ਤਿੰਨ ਦਿਨਾਂ ਦਾ ਆਇਆ ਆਪਣੇ ਕੋਲ ਹੀ ਆ, ਸਿਰਫ ਮੇਲਾ ਦੇਖਣ ਆਇਆ। ਠੀਕ ਹੈ, ਇਹਦੀ ਕੋਈ ਫੋਟੋ? ਫੋਟੋ ਇਸ ਟਾਈਮ ਫੋਨ 'ਚ ਹੋਣੀ ਆ ਆਪਣੇ ਕੋਲ। ਦੇ ਦਿਓ ਕੋਈ ਗੱਲ ਨਹੀਂ। ਥਾਣੇ ਨੂੰ ਸੂਚਿਤ ਕਰ ਦਿੱਤਾ ਗਿਆ, ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ, ਸਿਵਲ 'ਚ ਜਾ ਕੇ ਆਏ ਆ। ਹੁਣ ਆਪਾਂ ਇੱਧਰ ਆ ਗਏ। ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼।